जी अस्सलाम वालेकुम, मैं हूं अदनान इसहाक मल्ली और आप देख रहे हैं सब कुछ जानो विद अदनान। जैसा कि चैनल के नाम से ही आपको समझ तो आ गई होगी कि इसमें सब कुछ है, इसमें हिस्ट्री की बातें भी होती हैं, ख़बरें भी होती हैं और हम लोगों से बातें भी करते हैं, उनकी ज़िंदगी के बारे में पूछते हैं, कुछ इंटरव्यूज़ करते हैं। लेकिन आज हम मौजूद हैं फैसलाबाद के एक गाँव चक नंबर 47 जिम्बे मंसूरा में, जहाँ पे हम एक बुज़ुर्ग से बातें करेंगे जो जब पाकिस्तान बना है उस वक्त उनको पता है क्या क्या हुआ, कैसे कैसे हिंदुस्तान से इधर पाकिस्तान में आए, और हम उनसे जानने की कोशिश करेंगे तब उनकी उम्र कितनी थी और उधर जब हिंदुस्तान में मुसलमान और सिख हिंदू वगैरह जो भी थे इकट्ठे रहते थे, एक दूसरे की तरफ आते जाते थे शादी वगैरह में, ये सब कुछ हम जानेंगे। तो चलें शुरू करते हैं, और ये आगे बढ़ने से पहले मैं आपसे गुजारिश करूंगा मेरे चैनल को सब्सक्राइब करें और लाइक शेयर करें और बेल आइकन को ऑन कर लें ताकि हर आने वाली मेरी वीडियो का नोटिफिकेशन आप तक पहुंच कर सके। जी की नाम जी ताडा? अब्दुल्ला। अब्दुल्ला जी, उम्र हुण तकरीबन किन्नी का ताडी? साडी में 90 साल। 90 साल ते वालिद दा नाम की जी? मामे शरीफ। अच्छा जी, तुसीं सानूं दस्सो जदों पाकिस्तान बनया है उदों तुहानूं मुकम्मल होश सी, पता है जी? हां जी पता है। ते उदों किन्नी उम्र सी तकरीबन ताडी? मतलब सारे मुसलमान सिख जिन्ने भी सारे इकट्ठे रहिंदे सी? मुसलमान कोई नहीं, साडे सिख कोई नहीं सी हैगे, ईसाई सी ते जां सुनियारां दे घर मोहल्ला सी विच सुनियारां दा सिखां दा। पाकिस्तान बनया है मतलब पहले तो तुसी सारा कुछ उत्थे, जदों पाकिस्तान बनया ऐलान होया है ते तुहानूं किन्ने आ के पिंड च आख्या है कि पाकिस्तान बन गया ते तुसी हुण जी इधर उठ के दूसरी साइड ते जाणा? ओदी 6 महीने अगे रौला साथ पिया रिहा, रौला पैंदा रहा, पाकिस्तान दा हिंदुस्तान दा काम हुंदा रहा। जिस दिन बनया ना उस दिन साडे पिंड सानू कोई पता नहीं उठण दा, सानू उदन ही पता लगा जिदन दिहाड़ी अगों लोग अमृतसर दे साडे पिंड आ गए सी दूरे। साडा इक जिहड़ा है ना लाहौर साडा पाकिस्तान सी, ये थाणियां दा बाद ही पता लगा जिदन असीं उठना सी, फिर पता हाँ जी जी उठना सी। ठीक है, उठे जी लोग बड़े, ये साढ़े पिंड पना ही बड़े आए सी अमृतसर दे, आए सी वो पहली गड्डी जिहड़ी है ना वो फिर अपनी पहली गड्डी शामी भर के चली गई, जिहड़े चली गई साढ़े पिंड भी चले गए, असी उत्थे पिंड आम सी ते असी उत्थे पिंड अपने कई बंदे उत्थे रह गए, समान सारे लोकां स्टेशन ते लै आंदे, स्टेशन ते लै आंदे उन्हां सिखां ने कीता भी वो जिहड़ी सी ना सड़क जांदी कसूर नूं उत्थे लकड़ां वढ़ के सुट दित्तियां, जिहड़ी लाइन से तोड़ कती, फिर दिने जिहड़े साढ़े बंदे गए सन उसे जाके लाहौर पीते, उसे फिर चीमा आया, उन्हें आन के सुबह सवेरे 7 बजे। कौन आया सी? चीमा साहब आए ना। ए चीमा साहब कौन थे? फौजी। अच्छा, फौजी पाकिस्तानी? हाँ पाकिस्तानी फौज दा बंदा, वो बंदे लेके 5-7 आया, उन्हें आन के ना आख्या सानू भी ये समान जेड़ा रहन दो, तुसी अपने कपड़े फिर तो तुर पो तुर पो, फिर इन्हें लिया के सानू ते उत्थे अपने दरबार दे विच इकट्ठियां कर लिया, इकट्ठियां करके बंदे घिरे घिरे खिला दिते, रात उत्थे कढ़ी आ, जिन्हें फिर असीं तुर पे पट्टी नूं तुर पे आनू चढ़दे नूं, इत्थों जाके फिर खाड़ियों मुड़ के असीं भिखी आ गए, भिखी आण के फिर असीं आराम कीता, उन्हां ने साडे सोटे भी रखा लए और साडे मुखवां नूं मोहरा पा दित्ता। वो अफसर ने कहा कि मैंने उन्हें कहा मेरे बच्चे भी बच्चा हट जाएगा, इत्थे मैं कर दूंगा इत्थों दी सिख, फिरदे रहे सानूं किसे कुछ नहीं किया, असीं अपना साहब ने किसे कुछ नहीं किया, सुबह उठ के माशाल्लाह असी तो अपने चुप करके तो पाकिस्तान जा गए।
ਮਤਲਬ ਤੁਹਾਡੇ ਕਹਿਣ ਦਾ ਇਹ ਆ ਕਿ ਜਿਹੜਾ ਤੁਹਾਡਾ ਕਾਫਲਾ ਸੀ ਨਾ ਉਹਨੇ ਤੇ ਕੋਈ ਹਮਲਾ ਨਹੀਂ ਹੋਇਆ? ਕੋਈ ਹਮਲਾ ਨਹੀਂ ਹੋਇਆ, ਮਤਲਬ ਤੁਸੀਂ ਜਿਵੇਂ ਉੱਠੇ ਹੋਵੇਂ ਉੱਧਰ ਆ ਗਏ? ਕੋਈ ਹਮਲਾ ਨਹੀਂ ਹੋਇਆ ਬਿਲਕੁਲ। ਅੱਛਾ, ਉੱਥੋਂ ਉੱਠ ਕੇ ਤੁਸੀਂ ਮਤਲਬ ਆਏ ਲਾਹੌਰ, ਫਿਰ ਲਾਹੌਰੋਂ ਫੈਸਲਾਬਾਦ ਇੱਥੇ ਇਸ ਇਹਨਾਂ ਪਿੰਡਾਂ ਤੱਕ ਕਿਵੇਂ ਪਹੁੰਚੇ? ਫਿਰ ਜਿਸ ਜਗ੍ਹਾ ਆਇਆ ਨਾ ਲੰਘੇ ਕੋਈ ਕਿਧਰੇ, ਫਿਰ ਜਦੋਂ ਖਾੜਾ ਲੰਘ ਆਏ ਨਾ ਆਪਣੇ ਪਾਕਿਸਤਾਨ 'ਚ, ਫਿਰ ਕੋਈ ਕਿਧਰੇ ਤੇ ਕੋਈ ਕਿਧਰੇ, ਫਿਰ ਅਸੀਂ ਤਾਂ ਪਹਿਲੀ ਰੋਟੀ ਆਣ ਕੇ ਦਿਹਾੜੇ ਖਾਧੀ ਆ, ਦਿਹਾੜੇ ਖਾਧੀ ਆਣ ਕੇ ਹੱਥ 'ਚ ਉੱਥੇ ਬਹਿ ਕੇ, ਉੱਥੋਂ ਫਿਰ ਡੇਰੀਆਂ ਆ ਗਏ ਹਾਂ, ਡੇਰੀਆਂ ਫਿਰ ਡੇਰੀਆਂ ਆਣ ਕੇ ਤੇ ਜੇ ਸਾਡੇ ਗੱਡੀ ਦੇ ਸਟੇਸ਼ਨ 'ਚ ਆਇਆ ਉਦੋਂ ਸਾਡੇ ਮੇਰੇ ਪਿਓ ਦੇ ਮਾਮੇ ਦਾ ਪੁੱਤ ਆ ਗਿਆ, ਉਹ ਅਬਦੁਲ, ਉਹ ਅਸੀਂ ਕਾੜੇ ਰਹਿੰਦੇ, ਉਹ ਕਾੜੇ ਰਹਿੰਦੇ ਸੀ, ਉਹ ਸਾਨੂੰ ਫਿਰ ਲੈ ਗਿਆ ਕਾੜੇ, ਜੋ ਕਿ ਫਿਰ ਜਿਹੜੇ ਜਿਹੜੇ ਗਏ ਆਪਾਂ ਆਪਣੀ 18 ਤੇ ਚਲੇ ਗਏ। ਉਹ ਪਾਕਿਸਤਾਨ ਬਣਨ ਤੋਂ ਪਹਿਲੇ ਇੱਧਰ ਰਹਿੰਦੇ ਸੀ? ਪਹਿਲੇ ਇੱਧਰ ਨਹੀਂ, ਜਵਾਬ ਤਾਲੂ ਕਿ ਮੇਰੇ ਨਾਨਕੇ ਪਹਿਲੇ ਇੱਧਰ ਰਹਿੰਦੇ ਸੀ, ਮਿਰਜੇ ਕੇ ਉਹ ਪਹਿਲੇ ਆਏ ਸੀ, ਥੋੜ੍ਹੇ ਉੱਥੇ ਰਹੇ ਦੋ ਚਾਰ ਦਿਨ, ਉੱਥੋਂ ਮੁੜ ਕੇ ਅਸੀਂ ਉੱਥੋਂ ਚੜ੍ਹੇ ਤੇ ਮੁੜ ਕੇ ਫੈਸਲਾਬਾਦ ਆ ਗਏ। ਅੱਛਾ, ਤੁਸੀਂ ਫੈਸਲਾਬਾਦ ਆ ਗਏ ਤੇ ਫਿਰ ਇਸ ਪਿੰਡ ਆਏ 47 ਮਨਸੂਰਾ? ਫੈਸਲਾਬਾਦ ਇੱਥੇ ਆਏ ਅਸੀਂ, ਫਿਰ ਅਸੀਂ 6 'ਚ ਰਹੇ ਹਾਂ। ਪਹਿਲੇ 6 ਚੱਕ ਗਏ ਤੁਸੀਂ? 6 ਚੱਕ 15 ਦਿਨ ਉੱਥੇ ਮੇਰਾ ਮਾਮਾ ਸੀ, ਉਹਦੀ 46 ਇਹ 6 ਚੱਕ ਜੀ ਨਾਸਰ ਢਿੱਲੋਂ ਸਾਹਿਬ ਦਾ ਪਿੰਡ ਹੈ, ਪੰਜਾਬੀ ਲਹਿਰ ਜਿਨ੍ਹਾਂ ਦਾ ਇੱਕ ਚੈਨਲ ਹੈ, ਬਹੁਤ ਅੱਛਾ ਉਹਨਾਂ ਦਾ ਲਿੰਕ ਵੀ ਮੈਂ ਦਾਂਗਾ ਤੁਹਾਨੂੰ, ਉਹਨਾਂ ਦਾ ਤੁਸੀਂ ਚੈਨਲ ਦੇਖ ਸਕਦੇ ਤੇ ਬਹੁਤ ਅੱਛਾ ਚੈਨਲ ਆ। ਐਵੇਂ ਹੀ ਜੋ ਪਾਕਿਸਤਾਨ ਬਣਨ ਤੋਂ ਪਹਿਲੇ ਬਜ਼ੁਰਗ ਜੋ ਉਜਾੜਿਆਂ ਦੇ ਬਾਰੇ, ਉਹਨਾਂ ਨੂੰ ਮੇਲ ਮਿਲਾਪ ਦੇ ਬਾਰੇ ਉਹਨਾਂ ਦੇ ਬਹੁਤ ਅੱਛੀ ਵੀਡੀਓ ਹੁੰਦੀ, ਉਹ ਵੀ ਜਾ ਕੇ ਦੇਖਿਓ। ਅੱਛਾ, ਉਸ ਤੋਂ ਬਾਅਦ ਤੁਸੀਂ ਕਿੰਨੀ ਦੇਰ ਬਾਅਦ ਇਸ ਪਿੰਡ ਆਏ? ਇਸ ਪਿੰਡ ਅਸੀਂ ਉੱਥੇ ਰਹਿ ਕੇ 10-15 ਦਿਨ, ਫਿਰ ਅਸੀਂ ਸਜਾਦੀ ਆਣ ਕੇ ਬਹਿ ਗਏ ਡੇਰੀ 'ਚ, ਸਜਾਦੀ ਬਹਿ ਕੇ ਆਣ ਕੇ ਉੱਥੋਂ ਫਿਰ ਅਸੀਂ ਦਿਹਾੜੀ ਕਰਿਆ, ਤਾਂ ਉੱਥੇ ਫਿਰ ਆਖਣ ਲੱਗੇ ਚਲੋ 47 ਚੜੀ ਉੱਥੇ ਆਪਣੇ ਬੰਦੇ ਆ, ਫਿਰ ਅਸੀਂ ਇੱਥੇ ਮਨਸੂਰਾਂ 'ਚ ਆ ਗਏ। ਮਤਲਬ ਫਿਰ ਜਦੋਂ ਤੁਸੀਂ ਮਨਸੂਰਾਂ 'ਚ ਆਏ ਆ, ਉਦੋਂ ਇੱਥੇ ਕਿੰਨੇ ਕੁ ਲੋਕ ਸੀ ਪਹਿਲੇ ਮੌਜੂਦ? ਪਹਿਲੇ ਮੌਜੂਦ ਜਿਹੜੇ ਕਾਫੀ ਸਾਰਾ ਪਿੰਡ ਸਾਡਾ ਭਰ ਗਿਆ ਸੀ, ਆਪਣੇ ਸੰਧੂ ਸਾਡੇ ਉੱਥੋਂ ਹੀ ਉੱਠ ਕੇ ਆਏ ਸੀ ਸਾਰੇ, ਉੱਥੋਂ ਸਾਰੇ ਉੱਠ ਕੇ ਆਏ ਸੀ ਪਿਛਲੇ ਘਰਿਆਲੇ 'ਚੋਂ, ਪਿਛਲੇ ਘਰਿਆਲੇ 'ਚੋਂ। ਇੱਥੋਂ ਦੇ ਵਸਿੰਦੇ ਵੀ ਕੋਈ ਹੈਗੇ ਸੀ ਪਹਿਲੇ? ਵਸਿੰਦੇ ਗੁੱਜਰ ਸੀ ਅਤੇ ਮਰਾਸੀ ਸੀ ਅਤੇ ਭਰਾਈ ਭਰੀ ਸੀ ਇੱਥੇ। ਅੱਛਾ ਅੱਛਾ ਜੀ, ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਬੇਸਿਕਲੀ ਮੇਰਾ ਹੀ ਪਿੰਡ ਹੈਗਾ ਵਾ, ਠੀਕ ਹੈ, ਅਤੇ ਇਸ ਮੇਰੇ ਪਿੰਡ 'ਚ ਨਾ ਬਹੁਤ ਬਜ਼ੁਰਗ, ਇਹ ਸਾਡਾ ਤਕਰੀਬਨ ਸਾਰਾ ਹੀ ਪਿੰਡ ਉੱਠ ਕੇ ਨਾ ਪਹਿਲੇ ਇੰਡੀਆ 'ਚੋਂ ਘਰਿਆਲਾ ਪਿੰਡ ਆ, ਬਹੁਤ ਵੱਡਾ ਪਿੰਡ ਹੁੰਦਾ ਸੀ, ਸੁਣਦੇ ਹਾਂ ਆਪਣੇ ਵੱਡਿਆਂ ਤੋਂ ਕਿ 5 ਮਰਬਿਆਂ ਦੇ ਵਿੱਚ ਇੱਕ ਪਿੰਡ ਹੁੰਦਾ ਸੀ ਕਿ ਇੱਕ ਨੁੱਕਰ 'ਚੋਂ ਅਗਰ ਝੱਗਾ ਚੋਰੀ ਬੈਲ ਜਿਹਨੂੰ ਕਹਿੰਦੇ ਚੋਰੀ ਹੋ ਕੇ ਦੂਸਰੀ ਨੁੱਕਰ 'ਤੇ ਅਗਰ ਰਹਿੰਦਾ ਸੀ, ਉਹ ਪਤਾ ਨਹੀਂ ਸੀ ਲੱਗਦਾ ਕਿ ਇਸੇ ਪਿੰਡ 'ਚ ਹੀ ਚੋਰੀ ਹੋਈ, ਐਡਾ ਵੱਡਾ ਪਿੰਡ ਸੀ। ਅਤੇ ਘਰਿਆਲਾ ਇਹ ਵੱਡੇ ਪਿੰਡ ਸੀ, ਬਾਕੀ ਨਿੱਕੇ ਸੀ। ਦੂਸਰਾ ਕਿਹੜਾ ਪਿੰਡ ਸੀ ਜੀ? ਰਾਜ ਜੰਗ ਜਿਹੜਾ ਨਾ ਲਾਹੌਰ ਦੇ ਵਿੱਚ, ਹੁਣ ਪਾਕਿਸਤਾਨ 'ਚ ਆ ਨਾ, ਹਾਂਜੀ ਹਾਂਜੀ, ਵੱਡਾ ਪਿੰਡ ਇਹੋ ਸੀ, ਇਹਦਾ ਰਕਬਾ ਬਹੁਤਾ ਸੀ, ਸਾਡਾ ਥੋੜ੍ਹਾ ਸੀ, ਇਹ ਕਸਬਾ ਉੱਥੇ ਸਾਡਾ ਬਹੁਤਾ ਸੀ। ਅੱਛਾ, ਕੀ ਇੱਕ ਖਿੱਦੂ ਕੇ ਕੀ ਕਹਿ ਰਹੇ? ਖਿੱਦੂ ਕੇ ਜਿਹੜਾ ਨਾ, ਜਿੰਨੇ ਬਾਹਰ ਨਿਕਲਿਆ ਘਰਿਆਲਾ ਬਣਾਲਾ ਬਣਿਆ ਬਟੋਆ, ਇਹ ਲੋਕ ਨਿਕਲ ਆਏ ਸੀ ਵੀ ਇਹਨਾਂ ਦੀਆਂ ਜ਼ਮੀਨਾਂ ਥੋੜ੍ਹੀਆਂ ਸੀ, ਸਾਡੀ ਜ਼ਮੀਨ ਸਿਰਫ ਬਹੁਤੀ ਸੀ, ਅਸੀਂ ਜਿਹੜੇ ਮਲਕਾਣੀ ਅਸੀਂ ਘੱਟ ਆਏ ਉੱਧਰ, ਅਸੀਂ ਨਹੀਂ ਬਾਹਰ ਆਏ, ਅਤੇ ਬਾਅਦ 'ਚ ਆਏ ਸਾਰੇ। ਅੱਛਾ, ਦੋ ਪਿੰਡ ਸੀ, ਇੱਕ ਇੰਡੀਆ ਸੀ ਜਿਹੜਾ ਘਰਿਆਲਾ ਸੀ ਵੱਡਾ, ਅਤੇ ਜਿਹੜਾ ਲਾਹੌਰ ਸੀ ਉਹ ਜਿਹੜਾ ਲਾਹੌਰ ਦੇ ਵਿੱਚ ਸੀ, ਵੱਡੇ ਪਿੰਡ ਉਹ ਹੀ ਆਪਣੇ, ਇੱਕ ਘਰਿਆਲਾ ਅਤੇ ਇੱਕ ਦਾਇਜਾਂ। ਜੀ ਦੱਸਿਓ, ਮੇਰੇ ਦਾਦਾ ਜੀ ਬਾਰੇ ਜਿਹੜੇ ਮੁਹੰਮਦ ਅਲੀ ਸਾਹਿਬ ਸੀ ਮੱਲੀ, ਉਹ ਮਤਲਬ ਜਦੋਂ ਤੁਸੀਂ ਇੱਥੇ ਆਏ, ਜ਼ਾਹਰ ਉਹਨਾਂ ਨੂੰ ਦੇਖਿਆ ਹੀ ਹੋਵੇਗਾ, ਉਹ ਜਵਾਨ ਹੀ ਹੋਣਗੇ ਉਦੋਂ? ਬਾਬਾ ਵੀ ਦੇਖਿਆ, ਬਾਬਾ ਮੁਹੰਮਦ ਵੀ ਦੇਖਿਆ, ਤੁਹਾਡਾ ਬਾਬਾ ਵੀ ਦੇਖਿਆ, ਜਵਾਨ ਸੀ ਸਾਰੇ। ਸਹੀ ਸਹੀ, ਸਾਡੇ ਨਾਨਕਿਆਂ ਦਾ ਹਿਸਾਬ ਸੀ ਉਹ, ਸਾਡੇ ਕਿਹੜੇ ਉੱਪਰ ਉੱਥੇ ਤੁਸੀਂ ਮਤਲਬ ਘਰਿਆਲੇ ਇਕੱਠੇ ਰਹਿੰਦੇ ਸੋ? ਇਕੱਠੇ ਰਹਿੰਦੇ, ਮਤਲਬ ਮੈਂ ਮਤਲਬ ਉੱਡਦਾ ਸੀ ਇਹਨਾਂ ਦਾ ਪਰੇ ਸੀ। ਸਹੀ ਸਹੀ, ਸੁਣਲੇ ਸਹੀ, ਸਾਹਮਣੇ ਕਾਵਾਂ ਸੀ ਇੱਕ, ਇਲਮਾ ਕਾਵਾਂ, ਉਹਦੇ ਮਕਾਨ ਸੀ ਸਟੇਸ਼ਨ ਦੇ ਉੱਲੇ ਪਾਸੇ ਨਾਲ ਹੀ, ਬੜੇ ਉੱਚੇ ਸਟੇਸ਼ਨ ਘਰਿਆਲੇ ਦੇ ਵਿੱਚ ਹੀ ਸੀ ਜਾਂ ਨਾਲ ਹੁੰਦਾ ਸੀ? ਵਿੱਚ ਤੇ ਆਹ ਸਟੇਸ਼ਨ ਹੈ ਤੇ ਹਸਪਤਾਲ ਹੈ ਕੋਟ ਤੇ ਵੱਡਾ, ਘਰਿਆਲੇ ਦੇ ਨਾਲ ਹੀ, ਘਰਿਆਲੇ ਦੇ ਵਿੱਚ ਹੀ, ਮਤਲਬ ਉਹ ਕੇਸ ਵੀ ਹੋ ਜਾਂਦੇ ਸੀ ਔਰ ਹਸਪਤਾਲ ਸੀ ਵੱਡਾ ਇਹ ਸਟੇਸ਼ਨ। ਮਤਲਬ ਹੁਣ ਤੇ ਉਹ ਪਿੰਡ ਅਗਰ ਵੇਖਿਆ ਉਹ ਤੇ ਬੜਾ ਵੱਡਾ ਸ਼ਹਿਰ ਬਣਿਆ ਹੋਇਆ, ਜੇ ਉਸ ਦੌਰ ਦੇ ਵਿੱਚ ਪਿੰਡ ਦੇ ਵਿੱਚ ਸਟੇਸ਼ਨ ਤੇ ਹਸਪਤਾਲ ਸੀ ਹੁੰਦੇ? ਤੁਸੀਂ ਮੈਨੂੰ ਦੱਸੋ ਕਿ ਤੁਹਾਡਾ ਉੱਥੇ ਜਾਣ ਨੂੰ ਮਤਲਬ ਦਿਲ ਤੇ ਕਰਦਾ, ਜ਼ਾਹਰ ਆਪਣਾ ਘਰ ਸੀ, ਦਿਲ ਤੇ ਕਰਦਾ ਉਹ ਵੇਖਣ ਨੂੰ? ਬਿਲਕੁਲ, ਅਗਰ ਤੁਹਾਨੂੰ ਕੋਈ ਮੌਕਾ ਮਿਲੇ ਤੁਸੀਂ ਜਾਣਾ ਚਾਹੋਗੇ? ਬਿਲਕੁਲ ਜੀ, ਜਾਵਾਂਗੇ। ਤੁਹਾਨੂੰ ਆਪਣਾ ਘਰ ਯਾਦ ਹੋਏਗਾ ਵੀ ਇਸ ਜਗ੍ਹਾ ਸਾਡਾ ਘਰ ਸੀ? ਘਰ ਤੁਹਾਡੇ ਵੀ ਵਿਖਾਵਾਂਗੇ, ਆਪਣਾ ਵੇਖਾਂਗੇ, ਆਪਣੇ ਜਿੱਥੇ ਵੀ ਆਖੋ ਵਿਖਾਵਾਂਗੇ। ਚਲੋ ਜੀ, ਅੱਲਾਹ ਮੌਕਾ ਦੇ ਤੇ ਇਨਸ਼ਾਅੱਲਾ ਜਾਵਾਂਗੇ ਜ਼ਰੂਰ। ਅਤੇ ਉੱਥੇ ਜਦੋਂ ਇੰਡੀਆ 'ਚ ਰਹਿੰਦੇ ਸੀ, ਮੈਂ ਸੁਣਿਆ ਮੇਰੇ ਦਾਦਾ ਜੀ ਜਿਹੜੇ ਨਾ ਕਬੱਡੀ ਖੇਡਦੇ ਸੀ, ਤੁਸੀਂ ਆਪਣੀ ਹੋਸ਼ ਖੇਡਦੇ ਨੂੰ ਵੇਖਿਆ? ਨਹੀਂ, ਮੈਂ ਨਹੀਂ ਦੇਖਿਆ ਜੀ, ਮੈਂ ਪਹਿਲੇ ਖੇਡਦੇ ਰਹੇ, ਮੇਰਾ ਘਰ ਦੀ ਇੱਦਾਂ ਹੀ ਆਣ ਕੇ ਵੀ ਵੇਖਿਆ ਨਹੀਂ, ਮੈਂ ਤਾਂ ਆਪਣਾ ਮਾਮਾ ਇੱਦਾਂ ਹੀ ਦੇਖਿਆ ਵੀ ਜਵਾਨ ਹੀ, ਮੈਂ ਉੱਥੇ ਕਬੱਡੀ ਖੇਡਦਾ ਨਹੀਂ ਵੇਖਿਆ। ਮਤਲਬ ਪਹਿਲੇ ਖੇਡਦੇ ਰਹੇ ਜੀ? ਪਹਿਲੇ ਖੇਡਦੇ ਰਹੇ, ਬੱਚੇ ਸੀ ਨਾ ਅਸੀਂ, ਉੱਦਾਂ ਘਰ ਦੀ ਜਾਣ ਆਉਣ ਸੀ, ਪਾਡੇ ਪਾਸੇ ਸੀ, ਉਰਲੇ ਪਾਸੇ ਸੀ, ਸਾਡੇ ਕਬੱਡੀ ਦਾ ਮਾਮਾ ਹੁਣ ਵੀ ਮੈਨੂੰ ਘਰ ਦੀ ਸ਼ੌਕ ਹੈ, ਕਦੀ ਬੱਚੇ ਦੇਖ ਲੈਂਦੇ, ਆਮ ਸਮਝੀ ਹੁੰਦੀ ਸੀ ਕਬੱਡੀ ਹੁੰਦੀ ਸੀ, ਫਿਰ ਉਹ
ਆਪਣਾ ਬੜੇ ਸੋਹਣੇ ਬੰਦੇ ਘੁਲਦੇ ਵੀ ਸੀ ਫੱਗਣ ਚਿੱਤ ਦੇ ਵਿੱਚ ਜਾ ਕੇ ਮੰਦੀ ਦਾ ਬਾਗ ਦੇਖਿਆ ਬੜਾ ਕਾਲਾ ਬੜਾ ਕਾਲਾ ਬਾਗ ਦੇਖਿਆ ਬਾਬੇ ਦਾ ਦੋਵਾਂ ਪਿੰਡਾਂ ਦਾ ਅੱਛਾ ਬਾਗ ਇੱਥੇ ਹੁੰਦਾ ਸੀ ਬਾਗ ਨਹੀਂ ਉੱਥੇ ਨਹੀਂ ਇੱਥੇ ਤਾਂ ਨਹੀਂ ਘਰਿਆਲੇ ਘਰਿਆਲੇ ਬਾਗ ਹੁੰਦਾ ਸੀ ਬਾਗ ਬਾਬੇ ਦਾ ਬੜਾ ਸੋਹਣਾ ਬਾਗ ਸੀ ਬਾਬਾ ਹੈ ਕਿੰਨਿਆਂ ਕੁ ਕਿੱਲਿਆਂ ਸੀ ਬਾਗ ਦੋ ਕਿੱਲਿਆਂ ਜਿੰਨੀ ਦੀ ਰਕਬਾ ਉੰਨੀ ਦੀ ਹੋਣਾ ਦੋ ਕਿੱਲਿਆਂ ਹਾਂਜੀ ਕਾਹਦਾ ਬਾਗ ਸੀ ਅੰਬਾਂ ਦਾ ਅੰਬਾਂ ਦਾ ਸੋਹਣਾ ਬਾਗ ਸੀ ਸੋਹਣਾ ਬਾਗ ਸੀ ਜਾ ਕੇ ਨਹੀਂ ਵੇਖਿਆ ਦੂਰੋਂ ਵੇਖਿਆ ਸਹੀ ਸਹੀ ਸੋਹਣਾ ਬਾਗ ਤੇ ਉਹ ਘਰਿਆਲੇ ਦੇ ਮਤਲਬ ਏਡਾ ਪਿਆਰਾ ਬਾਗ ਸੀ ਬਾਬੇ ਨੇ ਦੇਗਾਂ 'ਚ ਦੇਣ ਕੇ ਮਰਦਾਰ ਤੇ ਜੜਾਂ ਨੂੰ ਪਾਤਾ ਸੀ ਸਹੀ ਜਿੱਦਾਂ ਬਾਬਾ ਸਾਹਮਣਾ ਬਾਬਾ ਤੇ ਘਰਿਆਲਿਆ ਜਿੱਡਾ ਵੱਡਾ ਪਿੰਡ ਸੀ ਉੱਥੇ ਜਿਹੜੇ ਘਰਿਆਲੇ ਦੇ ਨੰਬਰਦਾਰ ਕਿੰਨੇ ਸੀ ਨੰਬਰਦਾਰ ਇੱਕ ਫੱਤਾ ਸੀ ਇੱਕ ਆਲਾ ਸੀ ਇੱਕ ਚੌਧਰੀ ਸੀ ਇੱਕ ਇਹਨਾਂ ਦਾ ਦੂਸਰਾ ਸਿੱਧੂ ਕਹਿੰਦਾ ਉਹ ਤਾਂ ਮਹਾਂਗਾ ਸੀ ਨਾ ਅਤੇ ਇੱਕ ਫੱਤਾ ਸਾਡੇ ਸੀ ਨਾ ਅਤੇ ਚੌਧਰੀ ਅਲੀਗੜ੍ਹ ਜਿਹੜੀ ਇਹਨਾਂ ਦੀ ਨੰਬਰਦਾਰੀ ਸੀ ਅਤੇ ਦੂਸਰੇ ਦਾ ਨਹੀਂ ਪਤਾ ਉਹਦੇ ਨਾਂ ਦਾ ਇਹ ਸੰਧੂ ਸੀ ਸੰਧੂ ਸਾਰੇ ਸੰਧੂ ਸੀ ਸਹੀ ਸਾਰੇ ਸੰਧੂ ਘਰਿਆਲੇ 'ਚ ਵੱਡਾ ਸੀ ਪਿੰਡ ਨੰਬਰਦਾਰ ਤਾਂ ਤੈਨੂੰ ਪਤਾ ਪੰਛੀ ਇਹ ਜਿਹੜੇ ਆਪਣਾ ਪਿੰਡ ਆ ਇੱਕ ਮਨਸੂਰਾ ਹੋ ਗਿਆ ਜਿਵੇਂ ਧਾਨਲਾ ਹੋ ਗਿਆ ਨਾਲ ਇਹ ਹੀ ਦੋ ਪਿੰਡ ਘਰਿਆਲੇ ਦੇ ਆਏ ਕਿ ਜਾਂ ਨਾਲ ਹੋਰ ਵੀ ਕੋਈ ਘਰਿਆਲੇ ਦਾ ਵੱਜਦਾ ਵਾ ਪਿੰਡ ਕੇ ਘਰਿਆਲਿਓ ਆਏ ਉੱਠ ਕੇ ਕਿਉਂਕਿ ਧਾਨਲਾ ਵੀ ਆਪਣਾ ਨਾਲ ਘਰਿਆਲੇ ਤੋਂ ਆਇਆ ਨਾ ਅਤੇ ਫਿਰ ਨਾਲਾ ਉੱਠ ਕੇ ਆਇਆ ਇੱਕ ਬਾਹਰ ਬੀਨਾ ਬਸਤੀ ਪੈ ਗਈ ਸੀ ਇੱਕ ਜਿਹੜੇ ਆ ਨਹੀਂ ਬੈਠੇ ਕਹਿੰਦੇ ਆ ਖਿੱਦੂ ਕੇ ਹਾਂਜੀ ਵੀ ਉੱਥੇ ਬਾਹਰ ਪੈ ਗਈ ਸੀ ਬਸਤੀ ਇਹਨਾਂ ਦੀ ਬਾਹਰ ਪੈ ਗਈ ਸੀ ਬੀੜਾਂ ਪੈ ਗਈਆਂ ਫਿਰ ਬਰਨਾਲਾ ਬਰਨਾਲਾ 'ਚੋਂ ਬਨਾਲਾ ਉੱਠ ਕੇ ਗਿਆ ਜਿਵੇਂ ਆਹ ਚਲੇ ਗਏ ਮੁੰਡੇ ਜੇ ਘਰਿਆਲੇ ਨੂੰ ਥਾਣਾ ਕਿਹੜਾ ਲੱਗਦਾ ਸੀ ਥਾਣਾ ਘਰਿਆਲੇ ਨੂੰ ਬਲਟੋਆ ਬਲਟੋਆ ਥਾਣਾ ਸੀ ਪੱਟੀ ਵੀ ਲੱਗਦੀ ਬਲਟੋਆ ਵੀ ਲੱਗਦਾ ਤੇ ਜ਼ਿਲ੍ਹਾ ਕਿਹੜਾ ਸੀ ਜ਼ਿਲ੍ਹਾ ਲਾਹੌਰ ਅੱਛਾ ਜ਼ਿਲ੍ਹਾ ਲਾਹੌਰ ਹੀ ਸੀ ਹਾਂਜੀ ਘਰਿਆਲਾ ਘਰਿਆਲਾ ਸਾਡੇ ਇਹਨਾਂ ਕੱਟ ਕੇ ਨੁੱਕੇ ਜਿਹੜੀ ਇੰਦਰਗਾਹ ਦੀ ਦੱਦਾ ਜੀ ਦੀ ਨੋਦਾ ਸੌਂ ਕੇ ਅੰਗਰੇਜ਼ ਨੇ ਅੱਛਾ ਆਪਣਾ ਜਿਹੜਾ ਘਰਿਆਲਾ ਹੈ ਉਹਦਾ ਜ਼ਿਲ੍ਹਾ ਲਾਹੌਰ ਸੀ ਤੇ ਮਤਲਬ ਫਿਰ ਆਪਣੇ ਬਾਰਡਰ ਦੇ ਨਾਲ ਹੀ ਹੈ ਘਰਿਆਲਾ ਬਾਰਡਰ ਦੇ ਨਾਲ ਹੀ ਘਰਿਆਲਾ ਘਰਿਆਲੇ ਦੀ ਤਹਿਸੀਲ ਕਿਹੜੀ ਸੀ ਇਹ ਹੋਈ ਤਹਿਸੀਲ ਇਹ ਹੋਈ ਪਤਲੀ ਇਹ ਜਿਹੜੀ ਕੁੜੀ ਦਾ ਕਸੂਰ ਤਹਿਸੀਲ ਕਸੂਰ ਸੀ ਤੇ ਜ਼ਿਲ੍ਹਾ ਲਾਹੌਰ ਸੀ ਤੇ ਥਾਣਾ ਸੀ ਵਲਟੋ ਵਲਟੋਆ ਥਾਣਾ ਵਲਟੋਆ ਅੱਛਾ ਜੀ ਇੱਕ ਤੁਹਾਡੇ ਨਾਲ ਗੱਲ ਇੱਕ ਇੱਥੇ ਵੀ ਸ਼ੇਅਰ ਕਰਦਾ ਜਾਵਾਂ ਕਿ ਜਿਹੜਾ ਘਰਿਆਲਾ ਵਲਟੋਆ ਜਿਵੇਂ ਉੱਥੇ ਇਕੱਠੇ ਪਿੰਡ ਸੀ ਨਾ ਇਵੇਂ ਪਾਕਿਸਤਾਨ ਦੇ ਵਿੱਚ ਵੀ ਹੈ ਸ਼ਾਇਦ ਕੋਈ ਜਾਣਦਾ ਹੋਵੇ ਪੱਤੋਂਕੀ ਦੇ ਵਿੱਚ ਪੱਤੋਂਕੀ ਦੇ ਵਿੱਚ ਇੱਕ ਪਿੰਡ ਹੈਗੇ ਆ ਇੱਕ ਸੜਕ ਵਿੱਚ ਇੱਕ ਸੜਕ ਤੋਂ ਇਸ ਸਾਈਡ 'ਤੇ ਘਰਿਆਲਾ ਅਤੇ ਸੜਕ ਤੋਂ ਦੂਸਰੇ ਸਾਈਡ 'ਤੇ ਵਲਟੋਆ ਉਹ ਵੀ ਉੱਥੋਂ ਹੀ ਉੱਠ ਕੇ ਆਏ ਆ ਅਤੇ ਉਹਨਾਂ ਆਣ ਕੇ ਉੱਥੇ ਹੀ ਉਹਨਾਂ ਨਾਵਾਂ ਨਾਲ ਹੀ ਆਪਣਾ ਦੁਬਾਰਾ ਪਿੰਡ ਬਣਾਏ ਆ ਘਰਿਆਲਾ ਵਲਟੋਆ ਉੱਥੇ ਅੱਗੇ ਮੁਲਤਾਨ ਵੀ ਬਣੇ ਆ ਮੁਲਤਾਨ ਵੀ ਹੈਗੇ ਨਾ ਮਤਲਬ ਮੁਲਤਾਨ ਵੀ ਗਏ ਉੱਥੋਂ ਉੱਠ ਕੇ ਸਿੱਧੇ ਅੱਛਾ ਤੁਸੀਂ ਮਿਰਜ਼ੇ ਕਿਹਾ ਚੋ ਜੇ ਨਹੀਂ ਅਸੀਂ ਮਲਕਾਣੇ ਅੱਛਾ ਤੁਸੀਂ ਮਲਕਾਣੇ ਜਿਹੜੇ ਇਹਨਾਂ ਦਾ ਸੁਣਿਆ ਵਾ ਮਿਰਜ਼ੇ ਕੇ ਅਤੇ ਮਲਕਾਣੇ ਜਿਹੜੇ ਪਿੱਛੋਂ ਕੋਈ ਇਕੱਠੇ ਨੇ ਹਾਂ ਇਕੱਠੇ ਇਹਨਾਂ ਦੀਆਂ ਬਾਤਾਂ ਇਕੱਠੇ ਬਰਾਦਰ ਦੇ ਰਿਸ਼ਤੇਦਾਰੀਆਂ ਨਾ ਅੱਛਾ ਅੱਛਾ ਸਾਡੇ ਕਿਉਂ ਸਾਡਾ ਬਾਬਾ ਜਿਹੜਾ ਮਿਰਜ਼ੇ ਕੇ ਵਿਆਹਿਆ ਸੀ ਅਤੇ ਸਾਡਾ ਜਿਹੜਾ ਪਿਓ ਰਿਸ਼ਤੇਦਾਰ ਕੇ ਵਿਆਹਿਆ ਸੀ ਸਹੀ ਦੇ ਵਿੱਚ ਸਹੀ ਉਹ ਤੁਹਾਡੇ ਰਿਸ਼ਤੇਦਾਰ ਸਾਡੇ ਨਾਨੇ ਆ ਜਿਹੜੇ ਆਪਣੇ ਫੌਤ ਹੋ ਗਏ ਨੇ ਬਾਬਾ ਯੂਸਫ ਹਾਂਜੀ ਅਤੇ ਸਾਡੀ ਚਾਚੀ ਜਿਹੜੀ ਛੋਟੇ ਚਾਚਾ ਲੱਗਦਾ ਸੀ ਅੱਛਾ ਉਹ ਮੇਰਾ ਜਿਹੜਾ ਨਾਨਾ ਸਿੰਘ ਹਾਂਜੀ ਨਾਨਾ ਸਿੰਘ ਵਾਲਾ ਤੁਹਾਡਾ ਜਿਹੜਾ ਅਤੇ ਇਹ ਮਿਰਜ਼ੇ ਕੇ ਅਤੇ ਆਹ ਮਲਕਾਣੇ ਦੇ ਇੱਥੇ ਇੱਥੇ ਵੀ ਬੈਠੇ ਨਾ ਧਾਨਲੇ ਵੀ ਹਾਂਜੀ ਧਾਨਲੇ ਬੈਠੇ ਆ ਸਹੀ ਸੋ ਇਹ ਜਿਹੜਾ ਏਰੀਆ ਵਾ ਆਪਣਾ ਖਾਲੇ ਤੋਂ ਐਸਾ ਸਾਈਡ ਤੇ ਇਹ ਤੇ ਨਹੀਂ ਉਦੋਂ ਹੋਣਾ ਇਹ ਤੇ ਵਗਣ ਡਿਆ ਪੀਰੇ ਕੇ ਬੋਂਦੇ ਸੀ ਕਣਕ ਬੀਜਦੇ ਸੀ ਅੱਛਾ ਇਹ ਸਾਰਾ ਬੋਂਦੇ ਸੀ ਕਣਕ ਬੀਜਦੇ ਸੀ ਉਹਦੇ ਪਿੰਡ ਸੀ ਤੇ ਵੀ ਬਕਾ ਆਪਣਾ ਪਰਾਂ ਸੀ ਬਸ ਅੱਛਾ ਜਦੋਂ ਤੁਸੀਂ ਆਏ ਦੇ ਉਦੋਂ ਕੋਈ ਤੁਸੀਂ ਇਸ ਪਿੰਡ ਦੇ ਵਿੱਚ ਕੋਈ ਸਿੱਖ ਵੇਖਿਆ ਨਹੀਂ ਕਿ ਚਲੇ ਗਏ ਸੀ ਪਹਿਲੇ ਹੀ ਚਲੇ ਗਏ ਸੀ ਉਹ ਪੁੱਠੇ ਵੱਲ ਨਹਾਉਂਦੇ ਸੀ ਅਤੇ ਰੇੜੀਆਂ 'ਚ ਫਿਰ ਭਜਾ ਦਿੱਤੇ ਸੀ ਮੁੱਲਾਪੁਰ ਪੁੱਠੇ ਵੱਲ ਨਹਾਉਂਦੇ ਸੀ ਸਹੀ ਸਹੀ ਅੱਛਾ ਮੁੱਲਾਪੁਰ ਆਇਆ ਸੀ ਉਦੋਂ ਮੁੱਲਾਪੁਰ ਅਸੀਂ ਆਪ ਸ਼ੇਰ ਦੇ ਵਿੱਚ ਜਦੋਂ ਬੈਠੇ ਮੁੱਲਾਪੁਰ ਉਹ ਸਿੱਖ ਵੇਖੇ ਬਾਠ ਵਾਲੇ ਮੱਝਾਂ ਲਿਆਉਂਦੇ ਨੇ ਉਹਨਾਂ ਤੋਂ ਅਤੇ ਉਹ ਗਏ ਨਹੀਂ ਸੀ ਅਜੇ ਉਦੋਂ ਨਹੀਂ ਅਜੇ ਗਏ ਨਹੀਂ ਸੀ ਅਜੇ ਉੱਥੇ ਮੁੱਲਾਪੁਰ ਉਹਨਾਂ ਨੂੰ ਇੱਧਰ ਜਿਹੜੇ ਰਹਿਣ ਵਾਲੇ ਕੁਛ ਕਹਿੰਦੇ ਵੀ ਨਹੀਂ ਸੀ ਕਹਿੰਦੇ ਨਹੀਂ ਸਿੱਧਾ ਅਤੇ ਇਹ ਕੈਂਪ ਕਿੱਥੇ ਲੱਗਾ ਸੀ ਸਿੱਖਾਂ ਦਾ ਮੁੱਲਾਪੁਰ ਮੁੱਲਾਪੁਰ ਲੱਗਾ ਸੀ ਅਤੇ ਇਹ ਜਿਹੜਾ ਪਿੰਡ ਆ ਸਾਰੇ ਪਿੰਡ ਉੱਥੇ ਹੀ ਗਏ ਸੀ ਅੱਛਾ ਅੱਛਾ ਇਹ ਜਿਹੜਾ ਆਪਣਾ ਪਿੰਡ ਆ ਇੱਥੇ ਪਤਾ ਕੋਈ ਕਿਹੜੇ ਸਿੱਖ ਰਹਿੰਦੇ ਸੀ ਕਿਹੜੀ ਬਰਾਦਰੀ ਦੇ ਇਹ ਨਹੀਂ ਪਤਾ ਅੱਛਾ ਇਹ ਮੈਂ ਸੁਣਿਆ ਕਿ ਜੀ ਸੁਣਿਆ ਕਿ ਸ਼ਾਇਦ ਪਤਾ ਮੈਂ ਦੱਸਦਾ ਕਿ ਇਸ ਪਿੰਡ ਦੇ ਵਿੱਚ ਗਿਰੇਵਾਲ ਜਿਹੜੇ ਆ ਨਾ ਗਿਰੇਵਾਲ ਸਿੱਖਾਂ ਦਾ ਖਾਨਦਾਨ ਇਸ ਪਿੰਡ ਦੇ ਨਹੀਂ ਅਲੱਗ ਅਲੱਗ ਜਿੰਨੇ ਪਿੰਡ ਉੱਥੇ ਰਹਿੰਦੇ ਅਤੇ ਸ਼ਾਇਦ ਤੁਸੀਂ ਇਹ ਵੀ ਦੇਖਿਆ ਹੋਇਆ ਕਿ
पिछले कोई साल डेढ़ हो गया पहले गिप्पी गिरेवाल जिहड़ा इंडियन फिल्मों का हीरो आ पंजाबी फिल्मों का इंडियन का वो इस पिंड च आया भी सी। और यह भी तुम दसागा वह भी साढ़े ही घर आया जो घर असी रहने मेरे चाचू हुणी उत्थे आया सी। वह भी इंशाला इंटरव्यू करांगा अपने चाचू का क्योंकि उदों मैं इत्थे मौजूद नहीं सां, उन्हां दा भी इंशाला इंटरव्यू लाँगे तो वो सारा पिंड वो घर सानू विखावांगे। ये गिप्पी गिरेवाल जिहड़ा उनका पिंड आ ते इत्थे गिरेवाल रहिंदे हुंदे सी। तो जो तुम आए मतलब घर इतने मैं क्या सुने अक्सर भी सू इस घर चो पेटियां से इस घर च सारा समान से सिखा का आदि है तू भी एवं का कुछ घर चो दिसा कोई पेटी पूटी असं देखा अभी तो अपने आन के बैठे पीर के डेढ़ी चे सामने पीर के डेढ़ी च बैठे आन के कहा जी हाथ साडा है फिर असं अपने इन्हें हाथ में जा गए बस इन्हें जो तुसी आए इतने सारे सिखा के घर मौजूद से सिख वसदे तो नहीं सिख चले गए हाँ चले गए खाली छड़ गए जिम्मे सिखा के घर होंगे उमें मौजूद से उमें मौजूद से हाँ डेढ़ी ढाडी भी सी ना कामे की भी डेढ़ी सी ना वो भी ਹੁਣ ਜਿਵੇਂ ਮੱਲੀ ਨੇ ਮੱਲੀਆਂ ਦੀ ਹਾਲਤ ਆ ਕਾਵੇਂ ਉੱਥੇ ਮੱਲੀ ਹੋਰ ਹਾਲਾ ਵੀ ਕੋਈ ਹੈ ਸੀ ਕਿ ਬਸ ਕਾਵੇਂ ਹੀ ਸੀ ਇਹ ਕਾਵੇਂ ਮੱਲੀ ਨਹੀਂ ਤੁਹਾਡਾ ਇਲਮਾ ਕਾਵੇਂ ਜਿਹੜਾ ਨਾ ਬਾਬਾ ਹਾਂਜੀ ਉਹਦੇ ਤੇ ਮਸ਼ਹੂਰ ਮਹਿਲ ਸੀ ਨਾ ਦੋ ਮੰਦਰੇ ਮਹਿਲ ਸੀ ਇਹ ਤਾਂ ਆਪਣੇ ਜ਼ਿਮੀਂਦਾਰ ਆਦਮੀ ਸੀ ਮਤਲਬ ਬਾਬਾ ਅਮੀਰ ਸੀ ਬੜਾ ਅਮੀਰ ਸੀ ਉੱਥੇ ਘਰਿਆਲੇ ਜੀ ਹਾਂ ਤੇ ਇਹ ਜਿਹੜਾ ਇਲਮਾ ਇਲਮਾ ਕਿਹਾ ਜੀ ਇਲਮਾ ਕਾਵਾਂ ਇਲਮਾ ਕਾਵਾਂ ਮੱਲੀ ਤੇ ਇਹ ਮਤਲਬ ਜਿਹੜੇ ਸਾਡੇ ਸੀ ਖਾਨਦਾਨ ਮਤਲਬ ਮੇਰੇ ਦਾਦਾ ਜੀ ਹੁਣੀ ਉਹਨਾਂ ਦਾ ਕੀ ਲੱਗਦਾ ਸੀ ਇਲਮਾ ਕਾਵਾਂ ਉਹਨਾਂ ਦੀ ਬਰਾਦਰੀ ਸੀ ਬਜ਼ੁਰਗਾਂ ਦੀ ਬੜੀ ਖਵਾਇਸ਼ ਆ ਕਿ ਤੁਸੀਂ ਕਿਸੇ ਤਰੀਕੇ ਨਾਲ ਕੋਸ਼ਿਸ਼ ਕਰੋ ਕਿ ਇੱਕ ਦਫਾ ਨਾ ਘਰਿਆਲੇ ਜਾਣ ਵਾਸਤੇ ਕੋਈ ਸੰਬੰਧ ਬਣ ਜਾਏ ਅਤੇ ਘਰਿਆਲੇ ਜਾਣ ਨੂੰ ਜ਼ਾਹਰ ਹੈ ਜੀ ਜਿੱਥੇ ਕੋਈ ਉੱਠ ਕੇ ਆਇਆ ਹੋਵੇ ਹੁਣ ਭਾਵੇਂ ਪਾਕਿਸਤਾਨ ਆਪਣਾ ਮੁਲਕ ਆ ਅਤੇ ਜਿੱਥੋਂ ਇਹ ਉੱਠ ਕੇ ਇਹਨਾਂ ਦਾ ਬਚਪਨ ਜਿੱਥੇ ਰਹੇ ਜਿੱਥੇ ਖੇਡਦੇ ਰਹੇ ਆਪਣੇ ਦੋਸਤਾਂ ਨਾਲ ਜਿਹੜੀਆਂ ਪੈਲੀਆਂ ਜਿਹੜੀਆਂ ਦੀਵਾਰਾਂ 'ਚ ਜਿਹੜੇ ਖੇਤਾਂ 'ਚ ਭੱਜਦੇ ਨੱਸਦੇ ਰਹੇ ਪਿੰਡ 'ਤੇ ਜੀ ਜ਼ਾਹਰ ਉਹ ਚੀਜ਼ਾਂ ਯਾਦ ਆਉਂਦੀਆਂ ਅਤੇ ਇਹਨਾਂ ਦੀ ਇਹੀ ਖਵਾਇਸ਼ ਕਹਿ ਰਿਹਾ ਕਿ ਬਸ ਤੁਸੀਂ ਕਿਸੇ ਤਰੀਕੇ ਨਾਲ ਇਹ ਕੋਸ਼ਿਸ਼ ਕਰੋ ਕਿ ਸਾਨੂੰ ਕੋਈ ਥੋੜ੍ਹਿਆਂ ਦਿਨਾਂ ਦਾ ਚਾਹੁੰਦੇ ਹੋ ਤਿੰਨ ਚਾਰ ਦਿਨ ਵਾਸਤੇ ਹੀ ਇਜਾਜ਼ਤ ਮਿਲੇ ਆਪਣਾ ਪਿੰਡ ਵੇਖ ਕੇ ਹੀ ਕਿਵੇਂ ਦਾ ਹੈ ਆਪਣਾ ਘਰ ਇਹਦੇ ਕਹਿੰਦੇ ਅਸੀਂ ਆਪਣੀ ਗਲੀ ਵੀ ਉਸੇ ਟਾਈਮ ਪਛਾਣ ਲਾ ਕੇ ਭਾਵੇਂ ਜਿੰਨਾ ਮਰਜ਼ੀ ਬਦਲ ਗਿਆ ਹੋਵੇ ਪਤਾ ਲੱਗ ਜਾਏਗਾ ਕਿ ਇਸ ਜਗ੍ਹਾ ਸਾਡਾ ਹਾਂਜੀ ਅਜੇ ਵੀ ਸਾਡੇ ਪਿੰਡ ਵੀ ਨਾ ਤੁਹਾਨੂੰ ਆਪਣੇ ਪਿੰਡ ਦੀ ਵੀ ਦੱਸੀ ਇੱਥੇ ਬਹੁਤ ਸਾਰੇ ਸਿੱਖ ਆਉਂਦੇ ਆ ਉਹ ਹਜੇ ਵੀ ਆਪਣਾ ਘਰ ਪੁੱਛਦੇ ਪਛਾਣਦੇ ਲੱਭ ਲੈਂਦੇ ਜਿਵੇਂ ਪਿਛਲੇ ਦਿਨਾਂ 'ਚ ਤੂੰ ਗੱਲ ਕਰਨਾ ਅਗਲੇ ਦਿਨ 2 ਸਾਲ ਹੋ ਗਏ ਮੇਰੇ ਘਰ ਆਏ ਸੀ ਦੁਬਾਰਾ ਵੇਖਣ ਮਰਾਸੀ ਦੇ ਘਰ ਆਏ ਸਿੱਖ ਪੋਤਰਾ ਵਾਲਾ ਹਾਂਜੀ ਦੁਬਾਰਾ ਨਵਾਂ ਪਾਇਆ ਅੱਛਾ ਆਏ ਸੀ ਤੇ ਜਦੋਂ ਉਹ ਸਿੱਖ ਇੱਥੇ ਆਉਂਦੇ ਆ ਕਿਵੇਂ ਦਾ ਸਲੂਕ ਉਹਨਾਂ ਨਾਲ ਤੁਸੀਂ ਕਰਦੇ ਹੋ ਬੜਾ ਸੋਹਣਾ ਸਲੂਕ ਕਰੀਦਾ ਤੇ ਮਤਲਬ ਹੁਣ ਤੁਹਾਨੂੰ ਜੋ ਵੀਜ਼ਾ ਇੱਧਰ ਦਾ ਲਾਭ ਜੇ ਘਰਿਆਲੇ ਦਾ ਤੇ ਤੁਹਾਡਾ ਨਾਲ ਕੋਈ ਅੱਛਾ ਵਰਤਾਓ ਕਰਨਗੇ ਹਾਂਜੀ ਬਿਲਕੁਲ ਉਮੀਦ ਆ ਹਾਂਜੀ ਅੱਛਾ ਚਲੋ ਜੀ ਇੱਥੇ ਸਾਡੇ ਪਿੰਡ ਸਿੱਖ ਆਉਂਦੇ ਇਹ ਤਾਂ ਬਹੁਤ ਅੱਛੇ ਤਰੀਕੇ ਨਾਲ ਜਿਵੇਂ ਆਪਣੇ ਦੋਸਤ ਆਪਣਾ ਖਾਨਦਾਨ ਸਮਝ ਕੇ ਉਹਨਾਂ ਦਾ ਤਾਵੰਦ ਕਰਦੇ ਆ ਅੱਜ ਇੱਥੇ ਗਿੱਪੀ ਗਿਰੇਵਾਲ ਵੀ ਅੱਛਾ ਉਹ ਜਿਹੜਾ ਗਿੱਪੀ ਆਇਆ ਫਿਲਮਾਂ ਫੁਲਮਾਂ ਬਣਾਉਂਦਾ ਉਹਨਾਂ ਦੇ ਬਾਰੇ ਪਤਾ ਵੀ ਉਹ ਵੀ ਆਇਆ ਸੀ ਇੱਥੇ ਆਪਣੇ ਪਿੰਡ ਆਏ ਦਾ ਪਤਾ ਮੈਂ ਉਹਦੇ ਕੋਲ ਆਏ ਸੀ ਉਹ ਇੱਥੇ ਸਾਡੇ ਪਿੰਡ ਮੁੜ ਕੇ ਦੱਸਿਆ ਵੀ ਉਹ ਮੈਂ ਉੱਥੇ ਲੜਕੇ 'ਤੇ ਬੈਠਾ ਸੀ ਉਹ ਜਦੋਂ ਲੰਘਿਆ ਮੈਨੂੰ ਨਹੀਂ ਪਤਾ ਲੱਗਾ ਹਾਂਜੀ ਉੱਥੇ ਮੈਂ ਨਹੀਂ ਸੀ ਉੱਥੇ ਮੈਂ ਕੋਲ ਆਏ ਸੀ ਸਹੀ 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 ਉਹਦੀ ਵੀਡੀਓ ਦੇਖੀ ਉੱਥੇ ਮੁੰਡੇ ਕੋਲ ਉਹ ਸਾਡੇ ਘਰ ਹੀ ਆਇਆ ਸੀ ਨਾ ਹਾਂਜੀ ਤੁਹਾਡੇ ਘਰ ਤੇ ਉਹ ਹੀ ਨਾ ਇਹਨਾਂ ਦੀਆਂ ਗੱਲਾਂ ਸੁਣੀਆਂ ਸਾਰਾ ਕੁਝ ਸੁਣਿਆ ਹਾਂ ਉਹ ਇਹਨਾਂ ਨੇ ਗੱਲਾਂ ਕੀਤੀਆਂ ਤੇ ਨਾ ਤੇ ਉਹ ਮੇਰੇ ਚਾਚੂ ਨਾਲ ਵੀ ਗੱਲਾਂ ਕਰਦਾ ਰਿਹਾ ਇਹਨਾਂ ਤੇ ਅਸੀਂ ਵੀ ਕੋਸ਼ਿਸ਼ ਕਰਾਂਗੇ ਇੰਡੀਆ ਜਾਣ ਦੀ ਉੱਥੇ ਘਰਿਆਲਾ ਪਿੰਡ ਆ ਸਾਡਾ ਆਪਣਾ ਪਿੰਡ ਆ ਸਾਡਾ ਖਾਨਦਾਨ ਸਾਰਾ ਉੱਥੇ ਰਹਿੰਦਾ ਰਿਹਾ ਉਹਨਾਂ ਨੂੰ ਪੁੱਛਣ ਦੀ ਉਹਨਾਂ ਦੀਆਂ ਗੱਲਾਂ ਪੁੱਛਾਂਗੇ ਉਹਨਾਂ ਨੂੰ ਹਾਂਜੀ ਉਹਨਾਂ ਸਹੂਲਤ ਦੇਣੀ ਆਪਣਾ ਜਿੱਥੇ ਆਖੋਗੇ ਉੱਥੇ ਫਿਰਾ ਦੇਵਾਂਗੇ ਤੁਹਾਨੂੰ ਜਿਵੇਂ ਬਾਠਾਂ ਬਰਸਾਰੀ ਜਿਹੜਾ ਆਖੋ ਫਿਰਾ ਦੇਵਾਂਗੇ ਸਹੀ ਸੀ ਤੁਹਾਨੂੰ ਸਾਰਾ ਪਤਾ ਹੋਊਗਾ ਮਤਲਬ ਸਾਨੂੰ ਉੱਥੇ ਜਾ ਕੇ ਕਿਸੇ ਨੂੰ ਹੋਰ ਕਿਸੇ ਨੂੰ ਪੁੱਛਣ ਦੀ ਜ਼ਰੂਰਤ ਨਹੀਂ ਵੀ ਯਾਰ ਇੱਧਰ ਜਾਣਾ ਇੱਧਰ ਜਾਣਾ ਸਹੀ ਸਹੀ ਲੱਗਦਾ ਸੀ ਮੇਲਾ ਤਾਂ ਅਜੇ ਲੱਗਦਾ ਹੈ ਸਿੱਖ ਲਾਉਂਦੇ ਮੇਲਾ ਉਹ ਕਿਹੜਾ ਮੇਲਾ ਕਿਹੜੇ ਦਰਬਾਰ ਦਾ ਮੇਲਾ ਜਿਹੜਾ ਬਾਬਾ ਸ਼ੇਰ ਸ਼ਾਹ ਦਾ ਅੱਛਾ ਬਾਬਾ ਸ਼ੇਰ ਸ਼ਾਹ ਸ਼ੇਰ ਸ਼ਾਹ ਦਾ ਮੇਲਾ ਲਾਉਂਦੇ ਉਹ ਕਿਹੜਾ ਢਾਇਆ ਉਹਨਾਂ ਨੇ ਘਰਿਆਲੀ ਲੱਗਦਾ ਘਰਿਆਲੀ ਲੱਗਦਾ ਇੱਥੇ ਵੀ ਭੰਬੇ ਵੀ ਲਾਉਂਦੇ ਮੁਸਲਮਾਨ ਇੱਥੇ ਵੀ ਖੋਲੀ ਖੁੱਲੀ ਹੁੰਦੀ ਅੱਛਾ ਸ਼ੇਰ ਸ਼ਾਹ ਬਾਬਾ ਸ਼ੇਰ ਸ਼ਾਹ ਵਾਲੀ ਅੱਛਾ ਅੱਛਾ ਸ਼ੇਰ ਸ਼ਾਹ ਵਾਲੀ ਦਾ ਲੱਗਦਾ ਸਿੱਖ ਤਾਂ ਬੜਾ ਮੰਨਦੇ ਸੀ ਉਹਨੂੰ ਕਿ
ਜਿਹੜੇ ਵਾਲਦ ਨੇ ਜਾਂ ਤਾਏ ਹੋਣੀ ਨੇ ਗੱਲਾਂ ਦੱਸਦੇ ਕਿ ਇਹ ਜਿਹੜੀ ਸਾਡੀ ਜ਼ਮੀਨ ਵੀ ਥੋੜੀ ਆ ਤੇ ਸਾਡੀ ਨਹੀਂ ਸਾਡੀ ਜ਼ਮੀਨ ਬੋਲਦੀ ਸਿਆਲਕੋਟ ਬੋਲਦੀ ਸਿਆਲਕੋਟ ਬੜੇ ਮੱਲੀ ਬੈਠੇ ਨੇ ਸਿਆਲਕੋਟ ਮੰਡੀ ਕਾਹਦੇ ਵੀ ਜਿੱਥੇ ਬੈਠੇ ਉੱਥੇ ਤੁਸੀਂ ਤੁਹਾਡਾ ਕਬੱਡਾ ਉੱਠ ਕੇ ਆ ਗਿਆ ਹੋਊ ਨਾ ਨਹੀਂ ਤੇ ਉਦੋਂ ਕੋਈ ਮਤਲਬ ਉੱਥੇ ਮੱਲੀ ਹੋਣੀ ਆ ਤੇ ਉੱਥੇ ਜ਼ਮੀਨ ਹਾਂ ਸਿਆਲਕੋਟ ਕਾਫੀ ਮੱਲੀ ਬੈਠੇ ਨੇ ਮਤਲਬ ਬਸ ਸਿੰਦਾ ਫਿਰ ਜਿਹੜਾ ਦੁਨੀਆ ਤੇ ਕੋਈ ਨਹੀਂ ਜੀ ਇਹਨਾਂ ਦਾ ਵੀ ਸੁਫੀਆਂ ਦਾ ਸਾਰਿਆਂ ਦਾ ਅੱਲਾ ਨਹੀਂ ਉਦਾਂ ਮਤਲਬ ਸਕੂਲਾਂ ਜੇ ਤਾਂ ਇਕੱਠੇ ਪੜ੍ਹਦੇ ਸੀ ਨਾ ਮੈਂ ਸਕੂਲਾਂ ਤੋਂ ਇਕੱਠੇ ਪੜ੍ਹਦੇ ਸਿੱਖ ਗਏ ਹਾਂ ਆ ਇੱਥੇ ਮੈਂ ਕੋਈ ਉਹਨੇ ਬਹਿ ਗਿਆ ਪਖਨੇ ਬਿਛਣ ਸਿਓ ਫਨਾਨਾ ਸਿਓ ਅਸੀਂ ਇਕੱਠੇ ਪੜ੍ਹਦੇ ਨੇ ਖੱਤਰੀ ਸੀ ਇੱਥੇ ਕੁਆਇਜ ਬਹੁਤ ਇੱਥੇ ਖੱਤਰੀ ਸਿੱਖ ਦੇ ਸਿੱਖ ਲੁਹਾਰ ਸੀ ਤੇ ਖੱਤਰੀਆਂ ਦੀਆਂ ਦੁਕਾਨਾਂ ਸੀ ਕੁਆਇਜ ਚ ਖੱਤਰੀਆਂ ਦੀਆਂ ਹਾਂ ਜਿਹੜੇ ਕੁਆੜੇ ਨੂੰ ਕਰਜ਼ਾ ਹੀ ਕਰਕੇ ਬੈਠੇ ਸੀ ਸਹੀ ਸਹੀ ਇਹ ਕੁਆੜਾ ਜਿਹੜਾ ਬਣਾ ਕੁਆੜੇ ਚ ਸਹੀ ਸਹੀ ਉਹ ਬੜੀਆਂ ਬਾਬਾ ਗੱਲਾਂ ਸੁਣਾਵੇ ਇਹ ਪਾਕਿਸਤਾਨ ਬਣਨ ਤੋਂ ਪਹਿਲੇ ਨਹੀਂ ਹੁਣ ਪਾਕਿਸਤਾਨ ਉੱਠ ਕੇ ਉਦੋਂ ਬੈਠੇ ਸੀ ਉਦੋਂ ਉੱਠ ਕੇ ਚਲੇ ਗਏ ਨਾ ਮੈਂ ਜੇ ਕਿਹੜਾ ਜੀ ਜਨਮ ਜਾਣਨਾਂ ਨੇ ਜਿਹੜੇ ਆ ਗਰੀਬ ਅਮੀਰ ਜਿਹੜੇ ਹੋਏ ਆ ਜੇ ਬਾਦਸ਼ਾਹ ਹੋ ਗਿਆ ਉਹ ਗਰੀਬ ਹੋ ਗਿਆ ਅੱਲਾ ਸੁਣਨ ਵਾਲਾ ਅੱਛਾ ਇਹ ਜਿਹੜਾ ਪੀਪਲ ਲੱਗਾ ਸਕੂਲ 'ਚ ਅਸੀਂ ਮੈਂ ਵੀ ਛੋਟਾ ਹੁੰਦਾ ਇਸ ਸਕੂਲ 'ਚ ਪੜ੍ਹਦਾ ਰਿਹਾ ਜੀ ਇਹ ਸਕੂਲ ਦਿਖਾ ਰਿਹਾ ਤੁਹਾਨੂੰ ਇਹ ਜਦੋਂ ਤੁਸੀਂ ਆਏ ਸੀ ਉਸ ਤੋਂ ਉਹ ਉਦੋਂ ਲੱਗ ਪੀਪਲ ਉਹ ਛੱਪੜ ਵਾਲੇ ਪੀਪਲ ਉਹ ਮਾਮੇ ਦਾ ਬੜਾ ਬਹੁਤ ਅੱਛਾ ਸਾਡੇ ਬਹੁਤ ਤੁਹਾਡੇ ਪੁੱਟੇ ਗਏ ਆ ਇਹ ਸਾਰਾ ਉਦੋਂ ਨਹੀਂ ਆ ਚਲੋ ਜੀ ਇੱਥੇ ਬਾਬੇ ਬਗੀਚੀ ਤੁਹਾਡੇ ਲਾਈ ਮਮਦੀਨ ਨੇ ਬਾਗ ਲਾਇਆ ਬੂਟਾ ਕਰਕੇ ਪਟਾ ਘੱਟੇ ਇਹ ਸਕੂਲ ਬਾਅਦ 'ਚ ਬਣਿਆ ਸਕੂਲ ਬਾਅਦ 'ਚ ਬਣਿਆ ਸਹੀ ਹੈ ਸਹੀ ਬਾਬੇ ਨੇ ਜਾ ਕੇ ਮੇਰੀ ਬਗੀਚੀ ਬਣਾਈ ਸੀ ਇੱਥੇ ਪਹਿਲੇ ਸਕੂਲ ਨਹੀਂ ਸੀ ਆਇਆ ਇੰਡੀਆ ਦਾ ਜਦੋਂ ਪਹਿਲਾਂ ਨਹੀਂ ਪਹਿਲਾਂ ਕੋਈ ਨਹੀਂ ਸੀ ਸਕੂਲ ਸੀ ਆਦੀ ਅਸੀਂ ਆਦੀ ਜਾਂਦੇ ਸੀ ਆਦੀ ਵੀ ਆਉਂਦੇ ਸੀ ਪੜ੍ਹਨ ਚਲੋ ਜੀ ਕਰਕੇ ਅਸੀਂ ਦਵਾਈ ਕੀਤੀ ਆ ਤੇ ਘਰਿਆਲੇ ਕਿ ਹੈ ਸੀ ਨਾ ਸਕੂਲ ਘਰੇ ਸਾਹਮਣੇ ਸਕੂਲ ਸੀ ਮੇਰੇ ਨਾਲ ਜਾ ਘਰ ਆ ਤੇ ਦੋ ਮੇਰੇ ਮੇਰੇ ਸਕੂਲ ਹੀ ਟੇਸ਼ਨ ਦੇ ਲਾਗੇ ਬਹੁਤ ਸ਼ੁਕਰੀਆ ਜੀ ਟਾਈਮ ਵਾਸਤੇ ਬਹੁਤ ਅੱਛਾ ਲੱਗਾ ਅੱਛਾ ਤੁਸੀਂ ਸੋਚਦੇ ਹੋਣੇ ਕਿ ਉਰਦੂ ਬੋਲਦਾ ਪੰਜਾਬੀ 'ਚ ਕਿਉਂ ਸ਼ੁਰੂ ਹੋ ਗਿਆ ਕਿਉਂ ਗੱਲਾਂ ਹੀ ਪੰਜਾਬੀ 'ਚ ਕਰਨ ਵਾਲੀਆਂ ਅਤੇ ਜਿਹੜੇ ਇੰਡੀਆ 'ਚ ਅਗਰ ਕੋਈ ਵੀਡੀਓ ਦੇਖਣ ਘਰਿਆਲੇ ਪਿੰਡੋਂ ਅਤੇ ਉਹ ਵੀ ਕੋਈ ਵੀਡੀਓ ਬਣਾ ਕੇ ਸਾਨੂੰ ਦੱਸ ਸਕਦੇ ਆ ਜੀ ਬੜੀ ਮਿਹਰਬਾਨੀ ਇੱਥੇ ਸਾਡੇ ਦਾਦੇ ਸਾਡੇ ਵੜਕੇ ਰਹਿੰਦੇ ਰਹੇ ਆ ਠੀਕ ਹੈ ਉੱਥੇ ਖੇਡਦੇ ਰਹੇ ਆ ਅਤੇ ਸਾਡਾ ਵੀ ਦਿਲ ਕਰਦਾ ਉੱਥੇ ਜਾਣ ਨੂੰ ਜਿਵੇਂ ਪਿਛਲੇ ਦਿਨਾਂ 'ਚ ਗਿੱਪੀ ਗਰੇਵਾਲ ਸਾਡੇ ਪਿੰਡ ਆਇਆ ਸੀ ਉਹ ਤਾਂ ਖੁਦ ਤਾਂ ਉਹਨੇ ਪਿੰਡ ਨਹੀਂ ਵੇਖਿਆ ਲੇਕਿਨ ਉਹਦਾ ਅੱਬਾ ਉਹਦਾ ਦਾਦਾ ਜਾਂ ਉਹਨਾਂ ਦੇ ਵੜਕੇ ਇੱਥੇ ਰਹਿੰਦੇ ਰਹੇ ਅਤੇ ਉਹ ਇਸੇ ਖੁਸ਼ੀ 'ਚ ਆਇਆ ਸੀ ਸ਼ਾਇਦ ਉਸ ਵੀਡੀਓ 'ਚ ਤੁਸੀਂ ਦੇਖਿਓ ਸਾਡੇ ਘਰ ਆਇਆ ਸੀ ਅਤੇ ਮੇਰੇ ਚਾਚੂ ਨਾਲ ਵੀਡੀਓ ਸੀ ਅਤੇ ਉਹ ਉਹਦੀਆਂ ਤੁਸੀਂ ਅੱਖਾਂ ਹੀ ਦੇਖਦੇ ਹੋਣੇ ਜਦੋਂ ਘਰ ਦਾ ਦਰਵਾਜ਼ਾ ਅੰਦਰ ਲੰਘਿਆ ਸੀ ਅਤੇ ਅੱਖਾਂ ਤੋਂ ਪਤਾ ਲੱਗਦਾ ਕਿ ਉਹਨੂੰ ਕਿੰਨੀ ਖੁਆਇਸ਼ ਸੀ ਕੀ ਉਹ ਪੁਰਾਣਿਆਂ ਖਿਆਲਾਂ 'ਚ ਚਲਾ ਗਿਆ ਹੋਣਾ ਕਿ ਇੱਥੇ ਕਿਤੇ ਮੇਰਾ ਬਾਬਾ ਬਹਿੰਦਾ ਹੋਏਗਾ ਇੱਥੇ ਮੇਰਾ ਅੱਬਾ ਖੇਡਦਾ ਹੋਏਗਾ ਅਤੇ ਵੀਡੀਓ ਅੱਛੀ ਲੱਗੀ ਹੋਏ ਅਤੇ ਜੀ ਫਿਰ ਤੁਹਾਨੂੰ ਇੱਕ ਦਫ਼ਾ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਕਮੈਂਟ ਕਰਿਓ ਸ਼ੇਅਰ ਕਰਿਓ ਅਤੇ ਮਜ਼ੀਦ ਬੈੱਲ ਆਈਕਨ ਨੂੰ ਔਨ ਕਰ ਲਿਓ ਤਾਂ ਕਿ ਹਰ ਆਉਣ ਵਾਲੀ ਵੀਡੀਓ ਮੇਰੀ ਤੁਹਾਡੇ ਤੱਕ ਪਹੁੰਚ ਸਕੇ ਅਤੇ ਬਹੁਤ ਸ਼ੁਕਰੀਆ ਮੈਨੂੰ ਪਤਾ ਵੀਡੀਓ ਲੰਬੀ ਹੋ ਗਈ ਆ ਲੇਕਿਨ ਗੱਲਾਂ ਖਤਮ ਨਹੀਂ ਹੁੰਦੀਆਂ ਤਾਂ ਵੀਡੀਓ ਤਾਂ ਹਜੇ ਵੀ ਬਹੁਤ ਲੰਬੀ ਹੋ ਸਕਦੀ ਹੈ ਇਸ ਕਰਕੇ ਵੀਡੀਓ ਜ਼ਰੂਰ ਦੇਖਿਓ ਸਾਰੀ ਬਹੁਤ ਅੱਛੀ ਲੱਗੇਗੀ ਅਤੇ ਅਸਲਾਮ ਵਾਲੇਕੁਮ।